तन जियो ते को जग में मुक्ते हर चित में जुद विचारे देह अनित ननित रहे जस नाव चढ़े भव सागर त्या तारे ज्ञाने की पटनी मनो हाथ लाए कातर तक त्वार बुहारे। वाहिगुरु जी का खालसा वाहिगुरु जी की फतेह। गुरु की साजी निवाजी गुरु खालसा साध संगत जी इस जगह ते धन गुरु अमरदास पातशाह जी के नाम ते जो अस्थान बनया है समागम रचया गया है जिस विच बाबा गुरबख्श सिंह जी शहीद जी की याद विच ये दिवस मनाया जा रहा है ते भाई बरियाम सिंह जी अपने माता पिता की याद विच भी अखंड पाठ इस दिन ते रखाउंदे हन। तो ये महान समागम विच रखे हुए अखंड पाठां दे भोग पए हन उपरंत दीवान सजे हन। सजे हुए दीवान विच मेथो पहलों सिंह साहिब ज्ञानी जसवंत सिंह जी ग्रंथी सचखंड श्री हरिमंदर साहिब कथावाचक मंजी साहब उन्हां तों आप जी ने शहादत बारे अते गुरु घर के शहीदां बारे विस्तार सहज श्रवण किया है। दास भी 5-7 मिनट बोलेगा जो सतगुरु पातशाह बख्शिश कर। शहीद बाबा गुरबख्श सिंह जी के बारे बहुत सोहने खुले विचार ज्ञानी जसवंत सिंह जी होना दसे हैं। साहिब श्री गुरु गोबिंद सिंह साहिब पातशाह जी के दीदार बाबा गुरबख्श सिंह जी ने भी किए जिथे बाबा दीप सिंह जी संत महापुरख ज्ञानी गुरबचन सिंह जी उन्हें दसते सन कि दमदमा साहब तख्त ते साहिब श्री गुरु ग्रंथ साहिब जी के पांच स्वरूप लिखे उत्थे सिखां नूं जथेबंद बनाया अते सिंघां नूं कथा भी पढ़ाउंदे रहे। उत्थे बाबा गुरबख्श सिंह जी श्री आनंदपुर साहिब विखे जिस जगह ते शहीद बाग है ना इत्थे इन्हां दा निवास हुंदा सी ਅਤੇ ਸਤਿਗੁਰੂ ਪਾਤਸ਼ਾਹ ਜੀ ਦੇ ਅਸਥਾਨ ਦੀ ਸੇਵਾ ਕਰਦੇ ਸਨ। ਉਸ ਜਗ੍ਹਾ ਵੀ ਕਾਫੀ ਸਮਾਂ ਰਹੇ ਸਮੇਂ ਸਮੇਂ ਸਿੱਖ ਪੰਥ ਵਿੱਚ ਜਦੋਂ ਵੀ ਕੋਈ ਐਸੀ ਗੱਲ ਹੁੰਦੀ ਤੇ ਸਤਿਗੁਰੂ ਜੀ ਦੇ ਅਸਥਾਨ ਦੀ ਸੇਵਾ ਕਰਨ ਵਾਸਤੇ ਤਤਪਰ ਰਹਿੰਦੇ। ਆਪ ਜੀ ਨੂੰ ਪਤਾ ਹੀ ਹੈ ਕਿ ਅਕਾਲ ਤਖਤ ਸਾਹਿਬ ਜੀ ਦੇ ਪਿੱਛੇ शहीद बाबा गुरबख्श सिंह जी का शहीदी अस्थान है। जदों सिख संगत अकाल तख्त साहब की दीदार करदियां ते पहलों ये अस्थान नाल लगवा मनियार बाजार हुंदा सी अते उस विच हुंदा सी। हुण परिक्रमा के अंदरवार आ जदों नवी सेवा गलियारा बनिया है ये अस्थान आ गया है। बाबा गुरबख्श सिंह जी महान विद्वान भी सन अते सतगुरु जी नूं अपना सब कुछ तन मन धन सब सौंप गुरु को हुक्म मन्ने पाईऐ हुक्म मन्ने हो गुरु के राह गावो सच्ची बाणी कहे नानक सुनो संत हो कथिहो अकथ कहानी। जदों कोई भी सिख सतगुरु पातशाह जी दी हजूरी विच सिक्खी प्राप्त करने वास्ते आउंदा है ते पंज प्यारिया दे विच जिहड़ा जथेदार हुंदा है उहदे हाथ विच इक नंगी तेग भी हुंदी है ते पुछदा भी कादे वास्ते आया है सिक्खा कहिंदे जी गुरु का सिख बनन वास्ते तैनूं पता सिक्खी किवें मिली सी पंजां प्यारिया नूं उहनां ने सीस भेटा कीता सी ते अज तो तू ये जेड़ा तेरा सिर है ना ये गुरु की भेटा कर अते
ਇਹ ਸੀਸ ਗੁਰੂ ਦੀ ਭੇਟਾ ਕਰੇਗਾ ਤੇ ਤਾਂ ਸਿੱਖੀ ਦੀ ਦਾਤ ਪ੍ਰਾਪਤ ਹੋਣੀ ਹੈ। ਤੋ ਬਾਬਾ ਗੁਰਬਖਸ਼ ਸਿੰਘ ਜੀ ਆਪਣਾ ਸਭ ਕੁਛ ਹੀ ਗੁਰੂ ਨੂੰ ਭੇਟਾ ਕਰ ਚੁੱਕੇ ਸਨ। ਅਹਿਮਦ ਸ਼ਾਹ ਅਬਦਾਲੀ ਦੀ 30,000 ਫੌਜ ਉੱਥੇ ਲੱਗਾ ਹੈ ਕਿ ਉਸ ਨਾਲ ਮੁਕਾਬਲਾ ਕੀਤਾ, ਜਿਸਨਾਂ ਦੇ ਮਨ ਵਿੱਚ ਸੀ ਕਿ ਇਹ ਜਿਹੜੇ ਸਿੱਖ ਹਨ ਇਹ ਅੰਮ੍ਰਿਤਸਰ ਦਾ ਅੰਮ੍ਰਿਤ ਜਲ ਛੱਕ ਕੇ ਅਮਰ ਹੋ ਜਾਂਦੇ ਹਨ, ਇਹਨਾਂ ਦੇ ਮਨ ਵਿੱਚ ਮੌਤ ਦਾ ਡਰ ਹੀ ਨਹੀਂ ਰਹਿੰਦਾ। ਕਿਉਂਕਿ ਕੁਛ ਸਮਾਂ ਸੀ ਕਿ ਇੱਕ ਇੱਕ ਸਾਡਾ ਆਦਮੀ ਅਫਗਾਨਿਸਤਾਨ ਦਾ ਗਿਰਜਾ ਜਦੋਂ ਇਸ ਧਰਤੀ 'ਤੇ ਆਉਂਦਾ ਸੀ ਤੇ 100-150 ਆਦਮੀ ਭੇਡਾਂ ਬੱਕਰੀਆਂ ਵਾਂਗੂ ਅੱਗੇ ਲੱਗ ਕੇ ਦੌੜਦੇ ਸਨ, ਪਰ ਸਤਿਗੁਰੂ ਜੀ ਨੇ ਇਹਨਾਂ ਦੇ ਅੰਦਰ ਪਤਾ ਨਹੀਂ ਕਿਹੜੀ ਸਪਿਰਟ ਭਰ ਦਿੱਤੀ ਕਿ ਇਹ ਬਿਨਾਂ ਸਿਰ ਤੋਂ ਲੜਦੇ ਹਨ ਤੇ ਸਾਡੀਆਂ ਫੌਜਾਂ ਜਿਵੇਂ ਇੱਕ ਸ਼ੇਰ ਇੱਜੜ ਵਿੱਚ ਆਉਣ ਵੜੇ ਤੇ ਅੱਗੇ ਦੌੜਦੀਆਂ ਹਨ, ਫੌਜਾਂ ਦੌੜੀਆਂ ਜਾਂਦੀਆਂ ਹਨ ਪਛਾਣ ਨਹੀਂ ਮੁੜਦੀਆਂ। ਤੇ ਉਹਦੇ ਮਨ ਵਿੱਚ ਇਹ ਵਿਚਾਰ ਸੀ ਕਿ ਅੰਮ੍ਰਿਤ ਸਰੋਵਰ ਦਾ ਅੰਮ੍ਰਿਤ ਜਲ ਛੱਕ ਕੇ ਇਹ ਅਮਰ ਹੋ ਜਾਂਦੇ ਹਨ, ਇਹਨਾਂ ਦੇ ਮਨ ਵਿੱਚੋਂ ਮੌਤ ਦਾ ਭੈ ਖਤਮ ਹੋ ਜਾਂਦਾ ਹੈ। ਜੇ ਕਿਤੇ ਅੰਮ੍ਰਿਤਸਰ ਸਰੋਵਰ ਨੂੰ ਪੂਰ ਦੇਈਏ ਤੇ ਸਾਡੀ ਇਹ ਗੱਲ ਪੂਰੀ ਹੋ ਜਾਵੇਗੀ। ਪਰ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਅਸਥਾਨ ਬਣਾਇਆ ਹੈ ਇਹਦੀ ਬੇਅਦਬੀ ਕੌਣ ਕਰ ਸਕਦਾ ਹੈ? ਤੋ ਬਾਬਾ ਗੁਰਬਖਸ਼ ਸਿੰਘ ਜੀ ਨੇ ਬਾਬਾ ਦੀਪ ਸਿੰਘ ਜੀ ਵਾਂਗੂ ਇਸ ਅਸਥਾਨ 'ਤੇ ਸ਼ਹਾਦਤ ਦਿੱਤੀ ਅਤੇ ਜ਼ਾਲਮਾਂ ਦਾ ਮੁਕਾਬਲਾ ਕੀਤਾ। ਉਹਨਾਂ ਦੀ ਯਾਦ ਵਿੱਚ ਇਹ ਦਿਨ ਵਿਸ਼ੇਸ਼ ਕਰਕੇ ਮਨਾਇਆ ਜਾਂਦਾ ਹੈ। ਬਾਕੀ ਦਾ ਇਤਿਹਾਸ, ਕਿਉਂਕਿ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਦਾ ਨਗਰ ਬਾਬਾ ਜੀ ਦੇ ਨਗਰ ਦੇ ਨੇੜੇ ਹੈ, ਇਹਨਾਂ ਨੇ ਤੁਹਾਨੂੰ ਖੋਜ ਕੇ ਦੱਸਿਆ ਹੈ। ਤੋ ਭਾਈ ਇਹ ਜਿਹੜੇ ਸ਼ਹੀਦੀ ਦਿਨ ਮਨਾਉਣੇ ਹਨ ਇਹ ਸਾਡੇ ਸਫਲੇ ਤਾਂ ਹੀ ਹਨ ਜਿਸ ਤਰ੍ਹਾਂ ਸ਼ਹੀਦ ਸਿੰਘਾਂ ਨੇ ਜਾਂ ਬਾਬਾ ਗੁਰਬਖਸ਼ ਸਿੰਘ ਬਾਬਾ ਦੀਪ ਸਿੰਘ ਜੀ ਨੇ ਆਪਣਾ ਸਭ ਕੁਛ ਗੁਰੂ ਨੂੰ ਸੌਂਪ ਦਿੱਤਾ ਸੀ ਅਤੇ ਗੁਰੂ ਦਾ ਹੁਕਮ ਮੰਨਿਆ ਸੀ। ਗੁਰੂ ਦਾ ਹੁਕਮ ਮੰਨ ਕੇ ਗੁਰੂ ਵਿੱਚ ਲੀਨ ਵੀ ਹੋ ਤੇ ਸੰਸਾਰ 'ਤੇ ਸਦਾ ਵਾਸਤੇ ਉਹ ਅਮਰ ਹੋ ਗਏ। ਦੁਨੀਆ ਉਹਨਾਂ ਨੂੰ ਚੇਤੇ ਕਰਦੀ ਹੈ, ਪੂਜਾ ਕਰਦੀ ਹੈ, ਅਜੇ ਵੀ ਸ਼ਹੀਦਾਂ ਸਿੰਘਾਂ ਦਾ ਨਾਮ ਲੈ ਕੇ ਅਤੇ ਜਿਹੜੀ ਵੀ ਮੰਗ ਮੰਨਦੇ ਹਨ ਉਹ ਸਤਿਗੁਰੂ ਪੂਰੀਆਂ ਕਰਦੇ ਹਨ। ਤੋ ਇਸ ਅਸਥਾਨ 'ਤੇ ਉਹਨਾਂ ਦਾ ਇਹ ਜਗ੍ਹਾ ਬਣਾਈ। ਤੋ ਦੂਸਰੀ ਗੱਲ ਰਹੀ, ਭਾਈ ਜੋਗਿੰਦਰ ਸਿੰਘ ਹੋਣਾ ਨੇ ਇਸ ਜਗ੍ਹਾ 'ਤੇ ਸੇਵਾ ਕੀਤੀ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਗੁਰੂ ਕਾ ਅੰਮ੍ਰਿਤ ਛਕਿਆ ਨਿਹੰਗਾ ਸਿੰਘਾਂ ਕੋਲੋਂ ਪਹਿਲਾਂ, ਅਤੇ ਬਾਬੇ ਬਕਾਲੇ ਦੇ ਨੇੜੇ ਗੁਰੂ ਬਾਗ ਰਹੇ, ਉਸ ਤੋਂ ਪਿੱਛੋਂ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਜਥੇ ਵਿੱਚ ਪਹੁੰਚ ਕੇ ਉੱਥੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਸੰਥਾ ਕੀਤੀ। ਅੰਮ੍ਰਿਤਮਈ ਬਾਣੀ ਦਾ ਕੀਰਤਨ ਵੀ ਕਰਦੇ ਸਨ ਅਤੇ ਉਹ ਕਥਾ ਵੀ ਕਰ ਲੈਂਦੇ ਸਨ। ਉੱਥੇ ਸੰਤਾਂ ਦੇ ਨਾਲ ਕਾਫੀ ਸਮਾਂ ਰਹਿ ਕੇ ਗੁਰਮਤਿ ਵਿੱਦਿਆ ਉਹਨਾਂ ਨੇ ਹਾਸਲ ਕੀਤੀ। ਇੱਥੇ ਗੁਰਦੁਆਰੇ ਬੌਲੀ ਸਾਹਿਬ ਆ ਕੇ ਗ੍ਰੰਥੀ ਦੀ ਸੇਵਾ ਕੀਤੀ ਅਤੇ ਉਸ ਸਮੇਂ ਇਹ ਅਸਥਾਨ ਜੋ ਇਹ ਜ਼ਮੀਨ ਹੈ ਇਹ ਉਹਨਾਂ ਨੇ ਮੁੱਲ ਲਈ ਸੀ ਅਤੇ ਮਨ ਵਿੱਚ ਇਹ ਫੁਰਨਾ ਕੀਤਾ ਸੀ ਕਿ ਹੇ ਸੱਚੇ ਪਾਤਸ਼ਾਹ, ਤੂੰ ਇਸ ਨਗਰੀ ਵਿੱਚ ਮੈਨੂੰ 5 ਕਿੱਲੇ ਜ਼ਮੀਨ ਦਿੱਤੀ ਹੈ ਅਤੇ ਮੈਂ ਇਸ ਦਾ ਦਸਵਾਂ ਹਿੱਸਾ, ਅੱਧਾ ਕਿੱਲਾ ਜ਼ਮੀਨ ਗੁਰੂ ਘਰ ਨੂੰ ਛੱਡਾਂਗਾ। ਅਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਯਾਦ ਵਿੱਚ ਇੱਥੇ ਅਸਥਾਨ ਅਜੇ ਕੋਈ ਨਹੀਂ ਬਣਿਆ ਅਤੇ ਇਸ ਜਗ੍ਹਾ ਬਣਾਈ ਜਾਵੇਗੀ। ਉਹਨਾਂ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਹੋਣਾ ਨੂੰ ਇੱਥੇ ਲਿਆਂਦਾ ਅਤੇ ਆ ਜੋ ਨਿਸ਼ਾਨ ਸਾਹਿਬ ਹੈ ਸੰਤ ਜਰਨੈਲ ਸਿੰਘ ਜੀ ਨੇ ਹੱਥਾਂ ਦਾ ਲੱਗਾ ਹੋਇਆ ਹੈ ਆ ਗੁਰਦੁਆਰਾ, ਇੱਥੇ ਪਿਛਲੇ ਬੰਨੇ ਹੈ। ਅਤੇ ਇਹ ਜਗ੍ਹਾ ਦੀ ਉਹਨਾਂ ਨੇ ਅਰਦਾਸ ਕਰਵਾ ਦਿੱਤੀ। ਸਮਾਂ ਪਾਇਆ ਆਇਆ ਉਹ ਇਸ ਸੰਸਾਰ ਤੋਂ ਚੱਲ ਗਏ, ਪਰ ਪਰਿਵਾਰ ਨੇ ਇਹ ਗੱਲ ਚੇਤੇ ਰੱਖੀ, ਅਸਥਾਨ ਦੇ ਵਾਸਤੇ ਜਗ੍ਹਾ ਛੱਡ ਕੇ ਇੱਕ ਸਿੰਘ ਇੱਥੇ ਬਿਠਾਇਆ ਜਿਸ ਨੇ ਪਰਿਵਾਰ ਨੂੰ ਇਹ ਕਿਹਾ ਸੀ
कि मैं टकसाल विचों पढ़िया हाँ ते इत्थे जे टकसाल चलाउणी है ते मैं सिंघां नूं पढ़ाया करांगा पर मैं एक वारी कुछ समय पिछों इत्थे आया ते मेरे नाल भाई महेंद्र सिंह सी सन जो बाबा लाहौरा सिंह जी जिन्हां तों गुरबाणी दे पाठ दी संता संत करतार सिंह होना कीती सी तो उन्हां दा पोतरा महेंद्र सिंह ਉਹ ਜੋ ਮੇਰੀ ਛੋਟੀ ਭੈਣ ਉਸ ਨਾਲ ਵਿਆਹੀ ਹੈ ਉਹ ਵੀ ਇੱਥੇ ਸੀ ਅਸੀਂ ਆਏ ਅਤੇ ਇੱਥੇ ਇੱਕ ਕਮਰੇ ਦੇ ਵਿੱਚ ਉਹ ਬੈਠਾ ਅਤੇ ਇੱਕ ਬੀਬੀ ਜਿਹੜੀ ਸੀ ਅੱਖਾਂ ਮੀਟ ਕੇ ਪਈ ਸੀ ਅਤੇ ਉਹ ਖੋਖਰੀ ਫੜ ਕੇ ਅਤੇ ਚੰਡੀ ਦਾ ਪਾਠ ਕਰ ਰਿਹਾ ਸੀ ਅਤੇ ਕਹਿੰਦਾ ਸੀ ਇਹਦੇ ਭੂਤ ਕੱਢ ਰਿਹਾ ਮੀਏ ਨੂੰ ਕੱਢ ਰਿਹਾ ਮੈਂ ਜਦੋਂ ਵੇਖਿਆ ਤਾਂ ਮਨ ਨੂੰ ਇਹ ਗੱਲ ਚੰਗੀ ਨਾ ਲੱਗੀ ਅਤੇ ਇਹੋ ਜਿਹਾ ਕੰਮ ਇੱਥੇ ਉਹਨੇ ਸ਼ੁਰੂ ਕਰ ਦਿੱਤਾ ਕੁਛ ਜਿਹੜੇ ਜਿਨ੍ਹਾਂ ਦੇ ਬਾਣੇ ਅਤੇ ਸਿੱਖਾਂ ਦੇ ਸਨ ਪਰ ਉਹ ਭੂਤਾਂ ਪ੍ਰੇਤਾਂ 'ਤੇ ਵਿਸ਼ਵਾਸ ਰੱਖਦੇ ਸਨ ਉਹਨੂੰ ਮੰਨਦੇ ਵੀ ਸਨ ਪਰ ਜਿਹੜੇ ਗੁਰੂ ਕੇ ਪ੍ਰੇਮੀ ਸਿੱਖ ਸਨ ਉਹ ਇਸ ਗੱਲ ਦੇ ਵਿਰੁੱਧ ਸਨ ਕਿ ਇੱਥੇ ਟਕਸਾਲ 'ਤੇ ਸਿੰਘਾਂ ਨੂੰ ਪੜ੍ਹਾਉਣ ਦੀ ਗੁਰਬਾਣੀ ਦੀ ਚੱਲਣੀ ਸੀ ਪਰ ਇੱਥੇ ਜਿਹੜੇ ਮੀਆਂ ਨੂੰ ਮੰਨਦੇ ਹਨ ਅਤੇ ਭੂਤ ਕੱਢਦੇ ਹਨ ਉਹਨਾਂ ਨੇ ਕੀ ਸਿੱਖੀ ਦਾ ਪ੍ਰਚਾਰ ਕਰਨਾ ਹੈ ਇਸ ਗੱਲ ਤੋਂ ਨਫ਼ਰਤ ਵੀ ਹੋਈ ਅਤੇ ਬਾਅਦ ਵਿੱਚ ਉਹ ਇਹ ਵੀਰ ਸਿੰਘ ਅਤੇ ਵਰਿਆਮ ਸਿੰਘ ਦੇ ਹੱਥੋਂ ਇਸ ਸੰਸਾਰ ਤੋਂ ਤੁਰ ਗਿਆ ਅਤੇ ਬਾਅਦ ਵਿੱਚ ਇਹ ਅਸਥਾਨ ਜਿਹੜਾ ਸੀ ਨਿਸ਼ਾਨ ਸਾਹਿਬ ਲੱਗਾ ਸੀ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਹੁੰਦਾ ਸੀ ਅਤੇ ਸਤਿਗੁਰੂ ਦੀ ਕਿਰਪਾ ਦਾ ਸਦਕਾ ਇਹ ਜਿਉਂਦਾ ਤਿਉਂ ਚੱਲ ਰਿਹਾ ਹੈ ਇਸ ਦੀ ਦੇਖਭਾਲ ਸੰਤ ਬਾਬਾ ਅਵਤਾਰ ਸਿੰਘ ਜੀ ਬਾਬੇ ਵਿਧੀ ਚੰਦੀਏ ਉਹਨਾਂ ਨੂੰ ਇਹਨਾਂ ਨੇ ਸੌਂਪੀ ਹੋਈ ਹੈ ਅਤੇ ਇਸ ਤਰੀਕੇ ਦੇ ਨਾਲ ਭਾਈ ਜੋਗਿੰਦਰ ਸਿੰਘ ਜੀ ਦੇ ਮਨ ਦਾ ਜੋ ਫੁਰਨਾ ਸੀ ਉਹ ਪਰਿਵਾਰ ਦੇ ਪੂਰਾ ਕੀਤਾ ਹੈ ਤੋ ਸਤਿਗੁਰੂ ਪਾਤਸ਼ਾਹ ਕਿਰਪਾ ਕਰ ਜਿਹੜਾ ਉਹਨਾਂ ਦੇ ਮਨ ਵਿੱਚ ਫੁਰਨਾ ਸੀ ਕਿ ਇਸ ਜਗ੍ਹਾ 'ਤੇ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਵੇ ਗੁਰਬਾਣੀ ਦੀ ਸੋਝੀ ਹੋਵੇ ਗੁਰਮਤਿ ਅਨੁਸਾਰ ਉਹ ਚੱਲਣ ਅਤੇ ਇਸ ਤਰੀਕੇ ਦੇ ਨਾਲ ਗੁਰਮਤਿ ਦਾ ਵਾਧਾ ਹੋਵੇ ਤਾਂ ਕਿ ਸੰਸਾਰ ਦੇ ਵਿੱਚ ਲੋਕ ਸੁਖੀ ਰਹਿਣ ਗੁਰਮਤਿ 'ਤੇ ਚੱਲ ਕੇ ਇਹ ਉਹਨਾਂ ਦਾ ਫੁਰਨਾ ਸਤਿਗੁਰੂ ਨੇ ਪੂਰਾ ਕੀਤਾ ਹੈ ਤੋ ਸਤਿਗੁਰੂ ਕਿਰਪਾ ਕਰਨ ਇਸੇ ਤਰ੍ਹਾਂ ਇਹ ਕਾਰਜ ਚੱਲਦਾ ਰਹੇ ਉਹਨਾਂ ਦੀ ਯਾਦ ਵਿੱਚ ਇਹ ਅਤੇ ਨਾਲ ਹੀ ਬਾਬਾ ਗੁਰਬਖਸ਼ ਸਿੰਘ ਸ਼ਹੀਦ ਦਾ ਦਿਵਸ ਸਤਿਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਂ 'ਤੇ ਜੋ ਅਸਥਾਨ ਬਣਾਇਆ ਹੈ ਇਹ ਚੱਲ ਰਿਹਾ ਹੈ ਤੋ ਸਤਿਗੁਰੂ ਜੀ ਦੀ ਕਿਰਪਾ ਦਾ ਸਦਕਾ ਚੱਲਦਾ ਰਹੇ ਮੈਂ ਤਾਂ ਸਤਿਗੁਰੂ ਅੱਗੇ ਇਹੋ ਅਰਦਾਸ ਕਰਾਂਗਾ ਕਿ ਸਤਿਗੁਰੂ ਇਹਨਾਂ ਨੂੰ ਬਲ ਬਖਸ਼ਣ ਗੁਰਮਤਿ ਨਾਲ ਜੁੜੇ ਰਹਿਣ ਅਤੇ ਸਿੱਖ ਸੰਗਤਾਂ ਨੂੰ ਗੁਰਮਤਿ ਦਾ ਪ੍ਰਚਾਰ ਕਰਕੇ ਗੁਰਮਤਿ ਨਾਲ ਇਸੇ ਤਰ੍ਹਾਂ ਜੋੜਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।